ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਟਿਊਨ ਕੀਤਾ ਹੈ 90.4 ਅਵਤਾਰ ਰੇਡੀਓ ਸੀਚੇਵਾਲ ਕੁਦਰਤ ਦੀ ਆਵਾਜ਼, ਜੋ ਕਿ ਪੰਜਾਬ ਦੇ ਪਿੰਡਾਂ ਵਿੱਚੋਂ ਚੱਲਣ ਵਾਲਾ पहला कम्युनिटी रेडियो स्टेशन। अवतार कम्युनिटी रेडियो के द्वारा बच्चों को शिक्षा प्रदान की जा रही है और ये कम्युनिटी रेडियो संत अवतार सिंह मेमोरियल कॉलेज के बच्चों के ही द्वारा चलाया जा रहा है। सत श्री अकाल भैनों, तुसी सुनोगे प्रोग्राम त्रिंजन। तुसी सुन रहे हो अवतार रेडियो 90.4 ਤੇ ਕੁਦਰਤ ਦੀ ਆਵਾਜ਼। मैं संत अवतार मेमोरियल कॉलेज सीचेवाल ਵਿੱਚ MSc ਸੈਕੰਡ ਈਅਰ ਦੀ ਸਟੂਡੈਂਟ ਆ। ਜਿਹੜੀ ਸਾਡੀ ਰੇਡੀਓ ਹੈ, ਇਸ ਦਾ ਮੁੱਖ ਮੰਤਵ ਹੈ ਕਿ ਜਿਹੜੀ ਕੁਦਰਤ ਨਾਲ ਰਿਲੇਟਡ ਪ੍ਰੋਬਲਮਸ ਹੈ ਉਹਦੇ ਬਾਰੇ ਲੋਕਾਂ ਨੂੰ ਅਵੇਅਰ ਕਰਨਾ, ਉਹ ਕਿਵੇਂ ਕਿਵੇਂ ਵਾਤਾਵਰਨ ਨੂੰ ਸਾਫ਼ ਕਰ ਸਕਦੇ ਨੇ। अवतार कम्युनिटी रेडियो के द्वारा किसानों को कृषि संबंधी ज़रूरी जानकारी जैसे नए प्रकार के बीज, कृषि के ढंग आदि से अवगत करवाया जा रहा है। ਇਹ ਰੇਡੀਓ ਦੇ ਹੀ ਸਾਨੂੰ ਬਹੁਤ ਜ਼ਿਆਦਾ ਫਾਇਦੇ ਆ। ਖੇਤੀਬਾੜੀ ਲਈ ਇਹ ਅੱਗੋਂ ਮੌਸਮ ਬਾਰੇ ਵੀ ਅੱਗੋਂ ਦੱਸ ਦਿੰਦੇ ਆ। ਕਈ ਖੇਤੀਬਾੜੀ ਮਾਹਰ ਯੂਨੀਵਰਸਿਟੀ ਦੇ ਆ ਕੇ ਰੇਡੀਓ ਤੇ ਬੋਲਦੇ ਆ, ਸਾਨੂੰ ਆਪਣੇ ਇਲਾਕੇ ਦੇ ਵਿੱਚ ਪਤਾ ਲੱਗ ਜਾਂਦਾ ਵੀ ਇਹ ਮੌਸਮ ਇਸ ਹਿਸਾਬ ਨਾਲ ਅੱਗੋਂ ਬਿਮਾਰੀਆਂ ਦਾ ਦੱਸਿਆ ਜਾਂਦਾ। अवतार कम्युनिटी रेडियो के द्वारा स्थानीय लोगों को वातावरण हेतु जागरूक किया जा रहा है, जिसके फलस्वरूप आसपास के गंदे नालों को आम लोगों के द्वारा स्वच्छ रखने में योगदान दिया जा रहा है। ਅਵਤਾਰ ਰੇਡੀਓ ਦੇ ਵਿੱਚ ਅਸੀਂ ਸੰਤ ਬਲਬੀਰ ਸਿੰਘ ਸੀਚੇਵਾਲ ਜੀ ਦੀ ਸੋਚ ਦੇ ਮੁਤਾਬਕ ਅਸੀਂ ਕੰਮ ਕਰ ਰਹੇ ਹਾਂ, ਕਿਉਂਕਿ ਇਸ ਵਕਤ ਜ਼ਰੂਰਤ ਹੈ। ਜਿਸ ਤਰ੍ਹਾਂ ਪੰਜਾਬ ਦੇ ਪਾਣੀ ਖਰਾਬ ਹੁੰਦੇ ਜਾ ਰਹੇ ਨੇ ਅਤੇ ਪੂਰਾ ਪੰਜਾਬ ਇੱਕ ਕੈਂਸਰ ਬੈਲਟ ਬਣ ਕੇ ਉੱਭਰਿਆ, तो उस ਜ਼ਰੂਰਤ ਹੈ ਕਿ ਅਸੀਂ ਮਾਨਸਿਕ ਤੰਦਰੁਸਤੀਆਂ ਦੀ ਗੱਲ ਕਰੀਏ, ਸਰੀਰਕ ਤੰਦਰੁਸਤੀਆਂ ਦੀ ਗੱਲ ਕਰੀਏ ਅਤੇ ਇਸੇ ਦੇ ਵਿੱਚ ਹੀ ਆਉਣ ਵਾਲੀ ਕੁਦਰਤ ਦੇ ਮੈਨੂੰ ਲੱਗਦਾ ਕਿ तमाम ਭੇਤ ਲੁਕੇ ਹੋਏ ਨੇ, ਜਿਸ ਦੇ ਵਿੱਚ ਅਸੀਂ ਹੱਸਦਾ ਖੇਡਦਾ ਇੱਕ ਰੋਸ਼ਨ ਜਹਾਨ ਵੇਖ ਸਕਾਂਗੇ। ਬਹੁਤ ਸਾਰੇ ਲੋਕ ਜਿਹੜੇ ਪਿੰਡਾਂ ਦੇ ਵਿੱਚ ਆਮ ਲੋਕ ਆ, ਜਿਨ੍ਹਾਂ ਕੋਲ ਬਹੁਤ ਗਿਆਨ ਹੁੰਦਾ, ਪਰ ਉਹ ਰਾਸ਼ਟਰੀ ਤੇ ਅੰਤਰਰਾਸ਼ਟਰੀ ਮੀਡੀਆ ਤੱਕ ਉਹਨਾਂ ਦੀ ਪਹੁੰਚ ਨਹੀਂ ਹੁੰਦੀ। ਜਿਹੜਾ ਕਮਿਊਨਿਟੀ ਰੇਡੀਓ ਥੱਲੜੇ ਲੈਵਲ ਦੇ ਉੱਤੇ ਉਹਨਾਂ ਲੋਕਾਂ ਨੂੰ ਮੌਕੇ ਪ੍ਰਦਾਨ ਕਰਦਾ ਬੋਲਣ ਦੇ, ਆਪਣਾ ਟੈਲੈਂਟ ਲੋਕਾਂ ਤੱਕ ਪਹੁੰਚਾਉਣ ਦੇ, ਜਾਂ ਪਿੰਡਾਂ ਵਿੱਚ ਕੋਈ ਕੀ ਵਿਸ਼ੇਸ਼ ਹੋ ਰਿਹਾ ਜਾਂ ਕਿਹੜੇ ਵਿਸ਼ੇਸ਼ ਲੋਕ ਆ ਕੀ ਕਰ ਸਕਦੇ ਆ, ਉਹ ਸਾਰਿਆਂ ਨੂੰ ਕਮਿਊਨਿਟੀ ਰੇਡੀਓ ਦੇ ਉੱਤੇ ਮੌਕਾ ਮਿਲਦਾ ਆਪਣੀ ਜਿਹੜੀ ਗੱਲ ਕਹਿਣ ਦਾ। ਤੇ ਬਹੁਤ ਜਿਹੜਾ ਕੁਝ ਜਿਹੜਾ ਪਿੰਡਾਂ ਵਿੱਚ ਆਲੇ ਦੁਆਲੇ ਹੋ ਰਿਹਾ, ਉਹ ਆਮ ਲੋਕਾਂ ਤੱਕ ਉਹ ਜਿਹੜੀ ਗੱਲ ਆ ਉਹ ਪਹੁੰਚਦੀ ਆ, ਜਿਹੜੀ ਕਿ ਆਮ ਵੱਡੇ ਚੈਨਲਾਂ ਤੱਕ ਜਿਹੜੀ ਹੈ ਉਹਦੀ ਉਹਨਾਂ ਦੀ ਪਹੁੰਚ ਨਹੀਂ ਹੁੰਦੀ। ਸੋ ਇਸ ਅਵਤਾਰ ਰੇਡੀਓ ਦੇ ਵਿਹੜੇ ਦੇ ਵਿੱਚ ਤੁਸੀਂ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰ ਸਕਦੇ ਹੋ ਕਿ ਕੁਦਰਤ ਨੂੰ ਕਿਸ ਤਰ੍ਹਾਂ ਬਚਾਇਆ ਜਾ ਸਕਦਾ ਹੈ।